ਨਮਸਕਾਰ ਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ ਟੀਚਿੰਗ ਗੁਰੂ ਦੇ ਉੱਤੇ। ਤਾਂ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਅਮਨਦੀਪ ਨਾਲ, ਜੋ ਕਿ ਅੱਜ ਟਾਈਪਿੰਗ ਟੈਸਟ ਅੱਜ 26 ਜੁਲਾਈ ਅੱਜ ਟਾਈਪਿੰਗ ਟੈਸਟ ਦੇ ਕੇ ਆਏ ਨੇ। ਤੇ ਉਹ ਆਪਾਂ ਨੂੰ ਦੱਸਣਗੇ ਕਿ ਕਿਵੇਂ ਉਹਨਾਂ ਦਾ ਟਾਈਪਿੰਗ ਟੈਸਟ ਹੋਇਆ, ਕਿਹੇ ਜਿਹੇ ਜਿਹੜੇ ਹੈਗੇ ਨੇ ਉੱਥੇ ਪੁੱਛਿਆ ਜਾ ਰਿਹਾ, ਪੈਰਾਗ੍ਰਾਫ ਕਿਹੇ ਜਾ ਰਿਹਾ, ਸੌਖਾ ਆ ਰਿਹਾ ਔਖਾ ਆ ਰਿਹਾ। ਤਾਂ ਚਲੋ ਸ਼ੁਰੂਆਤ ਕਰਦੇ ਹਾਂ ਅਮਨਦੀਪ ਸਿੰਘ ਨਾਲ। ਹਾਂਜੀ ਅਮਨਦੀਪ, ਕਿਵੇਂ ਹੋ ਤੁਸੀਂ? ਸਤਿ ਸ਼੍ਰੀ ਅਕਾਲ ਜੀ, ਮੈਂ ਬਿਲਕੁਲ ਸਹੀ ਹਾਂ ਜੀ, ਵਧੀਆ। ਤੇ ਅੱਜ ਤੁਹਾਡਾ ਜਿਵੇਂ ਟਾਈਪਿੰਗ ਟੈਸਟ ਸੀਗਾ, ਕਿ ਤੁਸੀਂ ਦੱਸਣਾ ਚਾਹੋਗੇ ਕਿ ਕਿਵੇਂ ਦਾ ਟਾਈਪਿੰਗ ਟੈਸਟ ਹੋਇਆ, ਕੀ ਕੁਝ ਤੁਹਾਡਾ ਪਹਿਲਾਂ ਕੀ ਕੁਝ ਕੀਤਾ ਗਿਆ, ਜਿਵੇਂ ਤੁਸੀਂ ਐਂਟਰੀ ਕੀਤੀ ਤੇ ਕੀ ਕੁਝ ਉੱਥੇ ਸਾਰਾ ਪ੍ਰੋਸੀਜਰ ਸੀਗਾ, ਦੱਸਿਓ। ਸਰ ਸਭ ਤੋਂ ਪਹਿਲਾਂ ਸਾਡੀ ਐਂਟਰੀ ਹੋਈ। ਠੀਕ ਹੈ ਜੀ। ਬਾਇਓਮੈਟ੍ਰਿਕਸ ਵਗੈਰਾ ਹੋਈ, ਸਾਨੂੰ ਲੈਬ 'ਚ ਬਿਠਾ ਲਿਆ ਸੀਗਾ। ਠੀਕ ਹੈ ਜੀ। ਉੱਥੇ ਸਾਰੀ ਸਪੈਸੀਫਿਕੇਸ਼ਨ ਵਗੈਰਾ ਕਲੀਅਰ ਕਰਾ ਕੇ ਠੀਕ ਹੈ। ਸਾਰੇ ਕਾਗਜ਼ੀ ਕੰਮ ਪੂਰੇ ਹੋ ਗਏ। ਉਸ ਤੋਂ ਬਾਅਦ ਸਾਨੂੰ ਲੈਬ ਦੇ ਵਿੱਚ ਭੇਜ ਦਿੱਤਾ ਗਿਆ। ਠੀਕ ਹੈ ਜੀ। ਤੇ ਅਟੈਂਡੈਂਸ ਕਦੋਂ ਹੋਈ ਸੀ ਤੁਹਾਡੀ? ਸਰ ਮਾਰਨਿੰਗ 'ਚ ਆਉਣ ਤੋਂ ਪਹਿਲਾਂ ਹੋਈ ਸੀ। ਠੀਕ ਹੈ। ਤੇ ਡੈਮੋ ਦੇ ਵਿੱਚ ਪੈਰਾਗ੍ਰਾਫ ਕਿਵੇਂ ਦੇ ਆ ਰਹੇ ਸੀਗੇ? ਸਰ ਡੈਮੋ ਵਾਲੇ ਪੈਰਾਗ੍ਰਾਫ ਥੋੜ੍ਹੇ ਟਫ ਸੀਗੇ, ਕਿਉਂਕਿ ਉਸ ਦੇ ਵਿੱਚ ਸਾਰੇ ਤਰ੍ਹਾਂ ਦੇ ਵਰਡ ਜੋ ਹੈ ਆਪਾਂ ਬਣਾਉਣੇ ਸੀਗੇ। ਸਾਰੇ ਕੀਜ਼ ਦਾ ਯੂਜ਼ ਕਰਨਾ ਸੀਗਾ। ਪੰਜਾਬੀ ਦੇ ਥੋੜ੍ਹੇ ਟਫ ਸੀਗਾ, ਇੰਗਲਿਸ਼ ਦਾ ਠੀਕ ਸੀ। ਇੰਗਲਿਸ਼ ਦਾ ਠੀਕ ਸੀਗਾ। ਤੇ ਕਿੰਨੇ ਮਿੰਟ ਦਾ ਟਾਈਮ ਜਿਹੜਾ ਤੁਹਾਨੂੰ ਦਿੱਤਾ ਗਿਆ ਸੀਗਾ ਡੈਮੋ ਲਈ? ਸਰ ਸਾਨੂੰ 3 ਮਿੰਟ ਲਈ। ਠੀਕ ਹੈ। ਤੇ ਤੁਸੀਂ ਜਿਹੜਾ ਹੈਗਾ ਡੈਮੋ ਪੂਰੇ ਟਾਈਮ 'ਤੇ ਕਰਤਾ ਸੀ ਜਾਂ ਪਹਿਲਾਂ ਹੀ? ਥੋੜ੍ਹਾ ਸਰ 30 ਸੈਕਿੰਡ ਪਹਿਲਾਂ ਕਰਤਾ ਸੀ, 2.5 ਮਿੰਟ 'ਚ ਕਰਤਾ। ਠੀਕ ਹੈ ਜੀ। ਤੇ ਬਾਕੀ ਜਿਵੇਂ ਹੁਣ ਅਸਲੀ ਦਾ ਜਿਹੜਾ ਟੈਸਟ ਹੁੰਦਾ ਹੈ, ਅਸਲੀ ਦਾ ਟੈਸਟ ਉਹਦੇ ਵਿੱਚ ਕਿਹੋ ਜਿਹਾ ਪੈਰਾ ਆਇਆ ਸੀਗਾ ਪੰਜਾਬੀ ਦਾ? ਸਰ ਪੰਜਾਬੀ ਵਿੱਚ ਬਿੰਦੀ ਅਤੇ ਟਿੱਪੀ ਦੀ ਵਰਤੋਂ ਜ਼ਿਆਦਾ ਸੀਗੀ। ਠੀਕ ਹੈ। ਅਤੇ ਬਾਕੀ ਸਰ ਉਹੀ ਨੋਰਮਲ ਹੀ ਸੀਗਾ, ਈਜ਼ੀ ਸੀਗਾ, ਨਾ ਜ਼ਿਆਦਾ ਟਫ ਨਾ ਹਾਰਡ। ਤੇ ਗੁਰਮੁਖੀ ਦੇ ਸ਼ਬਦ ਤਾਂ ਨਹੀਂ ਆਏ ਕੋਈ? ਨਹੀਂ ਸਰ, ਗੁਰਮੁਖੀ ਦੇ ਕੋਈ ਜ਼ਿਆਦਾ ਸ਼ਬਦ ਨਹੀਂ। ਠੀਕ ਹੈ। ਤੇ ਹੋਰ ਵੀ ਜਿਵੇਂ ਆਪਣੇ ਐਕਸਕਲੇਮੇਟਰੀ ਸੈਂਟੈਂਸ, ਕੁਐਸਚਨ ਮਾਰਕ ਹੋ ਗਏ, ਬਿੰਦੀ ਹੋਰ ਹੋ ਗਈਆਂ, ਇਹ ਤਾਂ ਨਹੀਂ ਆਏ? ਨਹੀਂ ਸਰ, ਇਹ ਵੀ ਨਹੀਂ ਆਏ। ਠੀਕ ਹੈ। ਤੇ ਉਸ ਤੋਂ ਬਾਅਦ ਕਿੰਨੇ ਮਿੰਟ ਦਾ ਤੁਹਾਨੂੰ ਇੰਗਲਿਸ਼ ਅਤੇ ਪੰਜਾਬੀ ਦੇ ਵਿੱਚ ਕਿੰਨੇ ਮਿੰਟ ਦਾ ਸਮਾਂ ਦਿੱਤਾ ਗਿਆ ਸਰ ਸੀਗਾ? 5 ਮਿੰਟ। ਠੀਕ ਹੈ। ਤੇ 5 ਮਿੰਟ ਬਾਅਦ ਫਿਰ ਤੁਹਾਨੂੰ ਇੰਗਲਿਸ਼ ਲਈ ਕਿਹਾ ਗਿਆ? ਹਾਂਜੀ। ਠੀਕ ਹੈ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਇੰਗਲਿਸ਼ ਦੇ ਵਿੱਚ ਕਿਹੋ ਜਿਹਾ ਪੈਰਾ ਸੀਗਾ? ਸਰ ਇੰਗਲਿਸ਼ ਨੋਰਮਲ ਹੀ ਸੀਗਾ, ਨਾ ਟਫ ਸੀਗਾ ਜ਼ਿਆਦਾ, ਨਾ ਈਜ਼ੀ ਸੀਗਾ, ਨੋਰਮਲ ਕਹਿ ਸਕਦੇ ਹਾਂ। ਤੇ ਕੈਪਸ ਲੋਕ ਵਾਲੇ ਜਿਹੜੇ ਹੈਗੇ ਨੇ, ਜਿਵੇਂ ਕੈਪਸ ਲੋਕ ਨਾਲ ਜਿਹੜੇ ਆਪਾਂ ਅੱਖਰ ਦੱਬਦੇ ਹਾਂ, ਉਹ ਆਏ ਸੀਗੇ? ਸਰ ਥੋੜ੍ਹੇ ਬਹੁਤ ਆਏ ਸੀ, ਜ਼ਿਆਦਾ। ਠੀਕ ਹੈ। ਤੇ ਤੁਸੀਂ ਕੀ ਮਤਲਬ ਤੁਹਾਨੂੰ ਕੀ ਲੱਗਦਾ ਤੇ ਤੁਹਾਡੀ ਕਲਾਸ ਦੇ ਵਿੱਚ ਜਿਵੇਂ ਅਟੈਂਡੈਂਸ, ਜਿਵੇਂ ਆਪਾਂ ਪਿਛਲੀ ਪ੍ਰੀਵੀਅਸ ਵੀਡੀਓ ਦੇਖੀਆਂ ਨੇ, ਉਹਦੇ ਵਿੱਚ ਅਟੈਂਡੈਂਸ ਜਿਹੜੀ ਹੈਗੀ ਯਾਨੀ ਕਿ ਹਾਫ ਬੱਚੇ ਜਿਹੜੇ 50% ਬੱਚੇ ਕਲਾਸ ਦੇ ਵਿੱਚ ਪ੍ਰੈਜ਼ੈਂਟ ਹੁੰਦੇ ਨੇ, ਬਾਕੀ ਐਬਸੈਂਟ ਸੀਗੇ। ਤੇ ਤੁਹਾਡੀ ਕਲਾਸ ਦੇ ਵਿੱਚ ਵੀ ਕਿਵੇਂ ਸੀਗਾ? ਸਰ ਐਵੇਂ ਸੀ ਸਾਡੀ ਕਲਾਸ। ਠੀਕ ਹੈ, ਮਤਲਬ 50% ਸੀਗੇ? ਹਾਂਜੀ 50% ਸੀ। ਠੀਕ ਹੈ। ਤੇ ਕਿੰਨੇ ਕੁ ਬੱਚੇ ਜਿਹੜੇ ਹੈਗੇ ਨੇ ਫੇਲ ਹੋਏ ਸੀਗੇ? ਸਰ ਮੇਰੀ ਕਲਾਸ ਦੇ ਵਿੱਚ 4 ਬੱਚੇ। ਠੀਕ ਹੈ, 4 ਬੱਚੇ ਫੇਲ ਹੋਏ ਸੀਗੇ, ਬਾਕੀ ਆਈ ਥਿੰਕ ਪਾਸ ਹੋਏ ਸੀ। ਕਿੰਨੇ ਬੱਚਿਆਂ ਦੀ ਕਲਾਸ ਸੀਗੀ? ਸਰ 20 ਬੱਚੇ। ਅੱਛਾ, 20 ਦੇ ਵਿੱਚੋਂ ਕਿੰਨੇ ਕੁ ਐਬਸੈਂਟ ਸੀਗੇ ਤੁਹਾਡੇ ਹਿਸਾਬ ਨਾਲ? ਸਰ ਇੰਨਾ ਤਾਂ ਮੈਂ ਗੌਰ ਨਹੀਂ ਕੀਤਾ, ਵੈਸੇ ਮੋਸਟਲੀ ਆਏ ਹੋਏ ਸੀ। ਠੀਕ ਹੈ। ਤੇ ਤੁਸੀਂ ਜਿਵੇਂ ਕਹਿ ਰਹੇ ਹੋ 5 ਬੱਚੇ ਜਿਹੜੇ ਹੈਗੇ ਨੇ ਉਹ ਐਬਸੈਂਟ ਸੀਗੇ ਹੈ? ਹਾਂਜੀ ਸਰ, ਇੰਨੇ ਤਾਂ ਸੀਗੇ। ਠੀਕ ਹੈ। ਤੇ 2-3 ਦਾ ਆਈ ਥਿੰਕ ਕਲੀਅਰ ਵੀ ਨਹੀਂ ਹੋਇਆ ਹੋਣਾ? ਹਾਂਜੀ ਸਰ, ਐਵੇਂ ਸੀ। ਠੀਕ ਹੈ। ਤੇ ਤੁਹਾਨੂੰ ਕੀ ਲੱਗਦਾ ਵੀ ਸੈਕਿੰਡ ਮੈਰਿਟ ਲਿਸਟ ਆਊਗੀ? ਸਰ ਮੈਨੂੰ ਤਾਂ ਨਹੀਂ ਲੱਗਦਾ, ਉਮੀਦ ਤਾਂ ਹੈ ਵੀ ਜਿਹੜੇ ਹਿਸਾਬ ਨਾਲ ਬੱਚੇ ਟਾਈਪਿੰਗ ਕਲੀਅਰ ਕਰ ਰਹੇ ਨੇ ਉਹਦੇ ਹਿਸਾਬ ਨਾਲ? ਹਾਂਜੀ ਸਰ, ਕਾਫੀ ਬੱਚਿਆਂ ਦੀ ਟਾਈਪਿੰਗ ਕਲੀਅਰ ਹੋ ਗਈ ਸੀ। ਠੀਕ ਹੈ। ਤੇ ਤੁਹਾਡੀ ਜਿਹੜੀ ਹੈਗੀ ਆ ਹੋ ਗਈ ਸੀ? ਹਾਂਜੀ ਸਰ। ਅੱਛਾ, ਤੁਸੀਂ ਮਤਲਬ ਪੂਰੇ ਟਾਈਮ 'ਤੇ ਕੀਤਾ ਸੀ ਜਾਂ ਪਹਿਲਾਂ ਹੀ ਕਰਤਾ ਸੀਗਾ? ਸਰ 1 ਮਿੰਟ ਤੋਂ ਪਹਿਲਾਂ ਕਰਤਾ ਸੀ। ਠੀਕ ਹੈ ਜੀ। ਥੈਂਕ ਯੂ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਸਾਡੇ ਜਿਹੜੇ ਹੈਗੇ ਨੇ ਸਬਸਕ੍ਰਾਈਬਰ, ਉਹਨਾਂ ਨੂੰ ਦੱਸਣ ਲਈ ਕਿ ਕੀ ਕੁਛ ਜਿਹੜਾ ਹੈਗਾ ਅੱਜ 26 ਤਰੀਕ ਦਾ ਕਿਹੋ ਜਿਹਾ ਟਾਈਪਿੰਗ ਟੈਸਟ ਹੋਇਆ ਸੀਗਾ। ਤੇ ਬਾਕੀ ਹੁਣ ਆਪਾਂ ਦੇਖਦੇ ਹਾਂ ਐਵਰੇਜ ਕਿ 21 ਤਰੀਕ ਤੋਂ ਲੈ ਕੇ 26 ਤਰੀਕ ਤੱਕ ਜਿੰਨੇ ਵੀ ਟੈਸਟ ਹੋਏ ਨੇ ਸਾਰਿਆਂ ਦੀ ਐਵਰੇਜ ਮਿਲਾ ਕੇ ਦੇਖਦੇ ਹਾਂ ਕਿ ਬਾਕੀ ਸੈਕਿੰਡ ਲਿਸਟ ਆਊਗੀ ਜਾਂ ਨਹੀਂ ਆਊਗੀ। ਤੇ ਬਾਕੀ ਜਿਹੜੇ ਹੈਗੇ ਨੇ ਬੱਚਿਆਂ ਨੂੰ ਤਿਆਰੀ ਕਰਨੀ ਚਾਹੀਦੀ ਹੈ ਜਾਂ ਫਿਰ ਨਹੀਂ ਅੱਗੇ। ਬਾਕੀ ਅਸੀਂ ਤਾਂ ਇਹੀ ਸਲਾਹ ਦੇਵਾਂਗੇ, ਟਾਈਪਿੰਗ ਦੀ ਤਿਆਰੀ ਨਾ ਛੱਡੋ, ਸਾਰੇ ਆਪਣੀ ਜਿਹੜੀ ਹੈਗੀ ਤਿਆਰੀ ਕਰਦੇ ਰਹੋ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਤੇ ਜਿਹੜੇ ਪਹਿਲੀ ਵਾਰ ਚੈਨਲ 'ਤੇ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰੋ, ਜਿਹਦੇ ਨਾਲ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਧੰਨਵਾਦ।